सोडियम सल्फेट पा दिए जी सोडियम सल्फेट इधर बन जाएगा बेरियम सल्फेट एंड सोडियम क्लोराइड क्या बैलेंस है रिएक्शन दोस्तों भाई इज इट बैलेंस्ड नो तो फिर अपन की करना पड़ेगा भाई दो नाल मल्टीप्लाई करना पड़ेगा फिर बैलेंस होगी कौन बैलेंस होगी कौन ए दिस क्या होया तुम ध्यान से देखो जरा जिथे बेरियम लगा हुआ सीगा उथे की लगा भी सोडियम देखो क्लोरीन के नाल बेरियम लगा हुआ सीगा पूरे की लगा भाई सोडियम ते सल्फेट नाल उरे की लगा हुआ सीगा भाई सोडियम लगा सी उथे की लगा भाई बेरियम हुन ए दिस होया की है जेडे आयंस ने उन्होंने अपनी जगह बदली है It means the reaction in which exchange of ions take place is called double displacement reaction. ओह क्रिया जिस विच आयना की अदला बदली होवे उसको की बोलते पावे दोरा विस्थापन क्रिया. This reaction is also called precipitation reaction. इस क्रिया को अपन अवक्षेपण क्रिया भी कह रहे हैं क्योंकि ये अवक्षेप बनते हैं. अवक्षेप मतलब क्या होता है कि जिधर पानी अघुलनशील बनते हैं चीजें वो बनती हैं. ਹੁਣ ਇਹਦੇ ਸਾਰੇ ਅਖੇ ਬਣ ਕੇ ਵੀ ਸੋਡੀ ਬੇਰੀਅਮ ਸਲਫੇਟ ਦੇ ਬਣ ਕੇ ਜੋ ਕਿ ਵਾਈਟ ਕਲਰ ਦੇ ਬਣਦੇ ਨੇ ਕਿਹਦੇ ਬਣਦੇ ਨੇ ਬਈ ਵਾਈਟ ਕਲਰ ਦੇ ਹੁਣ ਇੱਕ ਆਪਾਂ ਦੂਜੀ ਐਗਜ਼ਾਮਪਲ ਲੈਨੇ ਆ ਪੋਟਾਸ਼ੀਅਮ ਆਇਓਡਾਈਡ ਠੀਕ ਹੈ ਪੋਟਾਸ਼ੀਅਮ ਆਇਓਡਾਈਡ ਦੇ ਵਿੱਚ ਆਪਾਂ ਨੇ ਪਾਣਾ ਲੈਡ ਨਾਈਟ੍ਰੇਟ ਕੀ ਪਾਣਾ ਆਪਾਂ ਨੇ ਬਈ ਲੈਡ ਨਾਈਟ੍ਰੇਟ ਤਾਂ ਰਿਐਕਸ਼ਨ ਹੋ ਗਈ ਕੀ ਬਣ ਜਾਏਗਾ ਤੁਹਾਡੇ ਕੋਲ ਵੀ ਪੋਟਾਸ਼ੀਅਮ ਨਾਈਟ੍ਰੇਟ ਪੋਟਾਸ਼ੀਅਮ ਨਾਈਟ੍ਰੇਟ ਤੇ ਲੈਡ ਆਇਓਡਾਈਡ ਕੀ ਬਣ ਜਾਏਗਾ ਲੈਡ ਆਇਓਡਾਈਡ ਨੂੰ ਬੈਲੈਂਸ ਰੱਖੋ ਬੇਟਾ ਇਹ ਬੈਲੈਂਸਡ ਨਹੀਂ ਮੇਰੇ ਖਿਆਲ ਤੋਂ ਨੋ ਸਰ ਇਹਦੇ ਦੋਨਾਂ ਮਲਟੀਪਲਾਈ ਕਰਨਾ ਪਏਗਾ ਇੱਥੇ ਵੀ ਦੋਨਾਂ ਮਲਟੀਪਲਾਈ ਕਰਨਾ ਪਏਗਾ ਹੁਣ ਬੈਲੈਂਸ ਹੋ ਗਈ ਬੈਲੈਂਸ ਹੋ ਗਈ ਵੀ ਬੈਲੈਂਸ ਹੋ ਗਈ ਨਾ ਤੇ ਇਹਦੇ ਚ ਕਿਹੜੇ ਕਲਰ ਦੇ ਪ੍ਰੈਸੀਪੀਟੇਟਸ ਬਣਦੇ ਨੇ ਯੈਲੋ ਕਲਰ ਪੀਲੇ ਰੰਗ ਦੇ ਪ੍ਰੈਸੀਪੀਟੇਟਸ ਬਣਦੇ ਨੇ ਆਓ ਹੁਣ ਇਹਨਾਂ ਕਿਰਿਆਵਾਂ ਨੂੰ ਆਪਾਂ ਇੱਕ ਸਾਇੰਟੀਫਿਕਲੀ ਯਾਨੀ ਕਿ ਐਕਸਪੈਰੀਮੈਂਟਲੀ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਦੇਖਦੇ ਆਂ पानी घोल तैयार करते हैं दोनों चीजा बेरियम क्लोराइड का सोडियम सल्फेट का थोड़ा जा अपने अपने इतने सोल्यूशन ले लेना सॉरी ये सॉलिड के लैके इन पानी पा लो थोड़ा जा घोल तैयार कर लें आकारा घोल तैयार हो गया तेरे को भी बेरियम क्लोराइड का कितना हो गया जी बेरियम क्लोराइड का घोल तैयार हो गया दूजी टेस्ट ट्यूब लेने आपां जिसे आपां किहदा पावांगे भाई सोडियम सल्फेट का सोडियम सल्फेट का घोल तैयार करा ਜੀ ਟੈਸਟ ਟਿਊਬ ਲੈਨੇ ਆਪਾਂ ਟੇਕ ਅਨਦਰ ਟੈਸਟ ਟਿਊਬ ਐਂਡ ਟੇਕ ਸਮ ਅਮਾਉਂਟ ਆਫ ਸੋਡੀਅਮ ਸਲਫੇਟ ਇਨ ਦੈਟ ਟੈਸਟ ਟਿਊਬ ਆਪਾਂ ਉਹਨਾਂ ਦੇ ਥੋੜਾ ਜਿਹਾ ਸੋਡੀਅਮ ਸਲਫੇਟ ਦਾ ਲੈ ਲੈਨੇ ਆ ਸੋਡੀਅਮ ਸਲਫੇਟ ਲੈ ਲਿਆ ਇਹਦਾ ਵੀ ਆਪਾਂ ਜਲੀ ਘੋਲ ਬਣਾਵਾਂਗੇ ਕੀ ਬਣਾਵਾਂਗੇ ਜਲੀ ਘੋਲ ਇੱਕੋ ਸੋਲੂਸ਼ਨ ਬਣਾਵਾਂਗੇ ਇਹ ਇਹਦਾ ਹੋ ਗਿਆ ਸੋਡੀਅਮ ਸਲਫੇਟ ਹੁਣ ਦੋ ਟੈਸਟ ਟਿਊਬਸ ਨੇ ਆਪਣੇ ਕੋਲ ਵਨ ਇਜ਼ ਹੈਵਿੰਗ ਬੇਰੀਅਮ ਕਲੋਰਾਈਡ ਐਂਡ ਅਦਰ ਇਜ਼ ਹੈਵਿੰਗ ਸੋਡੀਅਮ ਸਲਫੇਟ ਨਾਓ ਆਪਾਂ ਨੇ ਰਿਐਕਸ਼ਨ ਕਰਨੀ ਹੁਣ ਤੱਕ ਰਿਐਕਸ਼ਨ ਨਹੀਂ ਹੋਈ ਹਲੇ ਇਹ ਕੀ ਨੇ ਦੋਨੇ ਰਿਐਕਟਡ ਨੇ ਇਹਨਾਂ ਦੋਨਾਂ ਨੂੰ ਮਿਕਸ ਕਰਦੇ ਆ ਆਪਾਂ ਲੈਟਸ ਸੀ ਵਾਟ ਹੈਪਨਸ ਲੁੱਕ ਐਟ ਦਿਸ ਹਾਂਜੀ ਵਾਈਟ ਕਲਰ ਦੇ ਪ੍ਰੈਸੀਪੀਟੇਟਸ ਬਣ ਗਏ ਦੇਖੋ ਜੀ ਵਾਈਟ ਕਲਰ ਦੇ ਪ੍ਰੈਸੀਪੀਟੇਟਸ ਬਣੇ ਤੇ ਇਹ ਇਹਨੂੰ ਬੋਲਦੇ ਆ ਪ੍ਰੈਸੀਪੀਟੇਟਸ ਜਿਹੜੇ ਪਾਣੀ ਦਾ ਘੁਲਣਸ਼ੀਲ ਹੋ ਰਹੇ ਨੇ ਠੀਕ ਹੈ ਡਿਸੋਲਵ ਹੋ ਰਹੇ ਤੇ ਇਹ ਕਿਹੜੀ ਕਿਰਿਆ ਬਈ ਡਬਲ ਡਿਸਪਲੇਸਮੈਂਟ ਰਿਐਕਸ਼ਨ ਆਪਾਂ ਇੱਕ ਹੋਰ ਦੋ ਕੈਮੀਕਲ ਦੇ ਨਾਲ ਆਪਾਂ ਡਬਲ ਡਿਸਪਲੇਸਮੈਂਟ ਰਿਐਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਆ ਹੁਣ ਦੂਜੀ ਹੈਗੀ ਆਪਣੇ ਕੋਲ ਪੋਟਾਸ਼ੀਅਮ ਆਇਓਡਾਈਡ ਆ ਗਿਆ ਇਹਦੇ ਕੀ ਹੈ ਵੀ ਪੋਟਾਸ਼ੀਅਮ ਆਇਓਡਾਈਡ ਹੈ ਤੇ ਇਹਦੇ ਆਪਾਂ ਇਸ ਦਾ ਆਪਾਂ ਜਲੀ ਘੋਲ ਬਣਾਉਂਦੇ ਆ ਥੋੜਾ ਜਿਹਾ ਪੋਟਾਸ਼ੀਅਮ ਆਇਓਡਾਈਡ ਲੈਂਦੇ ਆ ਇਹਦੇ ਵਿੱਚ
ਇਹਦੇ ਕੀ ਤਾਂ ਆਪਾਂ ਨੇ ਪਹਿਲੀ ਟੈਸਟ ਟਿਊਬ ਦੇ ਵਿੱਚ ਪੋਟਾਸ਼ੀਅਮ ਆਇਓਡਾਈਡ ਇਹਦੇ ਵਿੱਚ ਥੋੜਾ ਆਪਾਂ ਪਾਣੀ ਪਾ ਲੈਨੇ ਆ ਇਹ ਤੁਹਾਡੇ ਕੋਲ ਪੋਟਾਸ਼ੀਅਮ ਆਇਓਡਾਈਡ ਦਾ ਘੋਲ ਤਿਆਰ ਹੋ ਗਿਆ ਠੀਕ ਹੈ ਜੀ ਇਹਨੂੰ ਰੱਖ ਲੈਨੇ ਆ ਦੂਜੀ ਚ ਕਾਹਦਾ ਤਿਆਰ ਕਰਨਾ ਆਪਾਂ ਨੇ ਬਈ ਲੈਡ ਨਾਈਟ੍ਰੇਟ ਦਾ ਕਿਹਦਾ ਬਈ ਲੈਡ ਨਾਈਟ੍ਰੇਟ ਇਹਦੇ ਵਿੱਚ ਕੀ ਹੈ ਬਈ ਲੈਡ ਨਾਈਟ੍ਰੇਟ ਕੋਈ ਬਾਤ ਤੇ ਨਹੀਂ हूँ आप वैक्सीन करते हैं दोनों की करना भी मिक्स करना किनू किनू कर रहे हैं पोटाशियम आयोडाइड ते लेड नाइट्रेट लेट्स सी व्हाट हैपेंस आ देखो आ केड़े कलर दे प्रेसिपिटेट्स बन गए येलो कलर क्योंकि ये येलो कलर दे प्रेसिपिटेट्स बने ने दैट्स व्हाई इट इज आल्सो कॉल्ड प्रेसिपिटेशन रिएक्शन इना जेडी दोरा विस्थापन क्रिया है इना सब दे विच अवक्षेप बनदे ने लोग खेप बोलदे आ इस करके इना नु अवक्षेपण क्रिया भी कहा जांदा है द प्रेसिपिटेट्स आर फॉर्मड ड्यूरिंग दीस रिएक्शन दैट्स व्हाई दीस आर आल्सो कॉल्ड प्रेसिपिटेशन रिएक्शंस दिस वाज ऑल अबाउट डबल डिस्प्लेसमेंट एंड प्रेसिपिटेशन रिएक्शंस दैट्स इट